उम्र च गिरफ्तारी हो गई सी असेंबली च बंब सुटने वाले केस च वीरो किड्डी वड्डी सोच होनी ओ उम्र 23 साल की उम्र 22 साल की उम्र 21 साल की उम्र हसन खेडन की उम्र है पर भगत सिंह होरां ने वतन की सरजमीन नू महबूबा बनाया सी वीरो किड्डा वड्डा फर्क है इसे करके मेले लग रहे ने ओ 23 साल की उम्र च मुल्क मंग रहे सी अजकल दे बहुते मुंडे 23 साल की उम्र च बापू तो मोटरसाइकिल मंग रहे होंदे है इन्ना क फर्क है मुल्क ते मोटरसाइकिल की राशि इको ही है मेरे वीरो भगत सिंह का परिवार देशभक्त परिवार सी जिस दिन भगत सिंह घरों इनकलाबी बन ली भजे ने उस दिन उन्होंने मंगना सी ते जांदे जांदे रेल गड्डी च सोचते ने जदों कानपुर नूं जांदे सी भगत सिंह लोग शायद ये कहणगे कि व्याह तो भज गया शादी तो भज गया पर भगत सिंह मैं किवें समझावां लोकां नूं कि मैं व्याह तो नहीं मैं एक होर जिंदगी एक कुड़ी दी जिंदगी बर्बाद नहीं करनी चाहुंदा क्योंकि मैं तां अपनी जिंदगी मुल्क दे लेखे ला चुकिया मेरे घरे मेरी चाची बैठी है अजीत सिंह जी दी घरवाली ओह रोण लई काफी है मेरी चाची नूं एक होर मिल जूगी रोण लई सो इस करके वीरो ओ तां अपना नक्शा बनाई फिरदे सी बेहिम्मते हुंदे ने ओ जिहड़े बह के शिकवा करन मुकद्दरां दा बेहिम्मते हुंदे ने ओ जेड़े बह के शिकवा करन मुकद्दरां दा उगण वाले उग पैंदे ने सीना पाड़ के पत्थरां दा मंजल दे मत्थे ते तख्ती लगदी उहनां दे नावां दी जेड़े घरों बना के तुरदे ने नक्शा अपने सफरां दा भगत सिंह होरी घरों नक्शा बना के तुरे सी ताइयों मंजलां उहनां नूं दूर नहीं लगदियां सी भगत सिंह होरां नूं इस गल दी चिंता कदे भी नहीं सी कि आजादी किवें मिलूगी इस गल की चिंता कदे भी नहीं सी कि आजादी किवें मिलूगी इस गल की चिंता हर रोज ते हर सां तो बाद हुंदी सी कि आजादी तो बाद देश केड़े हत्थां च जाऊगा और उन्हां दी चिंता बिल्कुल सही साबित हुई है देश जिन्हां हत्थां च आजादी तो बाद च गया उन्होंने आजादी साढ़े तक पहुंचनी नहीं दिती आजादी लाल बत्तियां वालियां गड्डियां तक रहेगी आजादी बंगलियां तक रहेगी आजादी संसद भवनां ते विधानसभा दे भवनां तक रहेगी साडे कुंडे नहीं खड़काए आजादी ने क्योंकि उन्होंने आजादी नूं थले तक आउणे नहीं दिता सिर्फ चमड़ी बदल गई साडी किस्मत नहीं बदली पहला गोरी चमड़ी सी फिर साडे वाले आ गए इन्हां ने भी रिकार्ड तोड़ते शायद अज तक गोरे भी शर्मिंदा होंगे होणगे पढ़ पढ़ के घटालियां दे जिहड़े खबरां ते खुलासे कि असी 200 साल च इन्ना नहीं कर सके जिन्ना यह कलमाडी होरी 2 साल च कर देंदे आ रिकॉर्ड तोड़ते इसे करके असी फिर उत्थे खड़े आ अज फिर भगत सिंह होरां दे पिंड जुल्म दीआं गल्लां चल रहीआं ने धक्केशाही दीआं गुंडागर्दी दीआं रेत माफिया दीआं ट्रांसपोर्ट माफिया दीआं गल्लां फिर उही चली जांदीआं ने भगत सिंह होरां दी आत्मा तड़फदी होणी कि ऐस आजादी वास्ते शहीदी देती किथे आजादी चलिए कचहरियां च कोई हो जू कम पैसे बिना चलिए थाने कोई लिख लू गरीब की रिपोर्ट या सच्चे की रिपोर्ट चलिए राशन कार्ड बनाउण पर कोई बना दू राशन कार्ड जिहनूं चाहीदा ना फिर कादी आजादी फिर 15 अगस्त 26 जनवरी साडे लई की भा ਕਿੰਨੀਆਂ 26 ਜਨਵਰੀਆਂ ਤੇ ਕਿੰਨੇ ਲੰਘੇ 15 ਅਗਸਤ ਪਰ ਆਮ ਲੋਕਾਂ ਦੀ ਕਿਸਮਤ ਵਾਲਾ ਸੂਰਜ ਅਜੇ ਵੀ ਅਸਤ ਸਾਡਾ ਸੂਰਜ ਨਹੀਂ ਹਜੇ ਚੜਿਆ ਸਾਡਾ ਸੂਰਜ ਉਸ ਦਿਨ ਚੜੂਗਾ ਅਸਲੀ ਆਜ਼ਾਦੀ ਉਸ ਦਿਨ ਮੰਨਾਂਗੇ ਜਿੱਦੇ ਆਮ ਲੋਕਾਂ ਦੇ ਗਰੀਬ ਲੋਕਾਂ ਦੇ ਬੱਚੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਜੱਜ ਬਣਨ ਲੱਗ ਗਏ ਸਰਕਾਰੀ ਸਕੂਲਾਂ ਚ ਪੜ੍ਹ ਕੇ ਵੱਡੇ ਅਫਸਰ ਬਣਨ ਲੱਗ ਗਏ ਉਹਦੇ ਅਸੀਂ ਆਪਣੇ ਆਪ ਨੂੰ ਆਜ਼ਾਦ ਮੰਨਾਂਗੇ ਜਿੱਥੇ ਸਾਡੇ ਬਜ਼ੁਰਗਾਂ ਦਾ ਸਾਡੇ ਘਰਾਂ ਦੀਆਂ ਹਦੂਦਾਂ ਦੇ ਅੰਦਰ ਸਾਡੇ ਪਿੰਡਾਂ ਦੀਆਂ ਹੱਦਾਂ ਦੇ ਅੰਦਰ ਹੀ ਇਲਾਜ ਹੋਣ ਲੱਗ ਗਿਆ ਜਦੋਂ ਸਾਡੀ ਜਵਾਨੀ ਨੂੰ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਕੰਮ ਮਿਲਣ ਲੱਗ ਗਿਆ
हुण कादी जाती ओ बैठी है साडी जवानी जेडे मर्जी शहर चल जाओ किते ना किते कोई धरना कोई हड़ताल चल रही है। नौजवान मुंडे कुड़ियां पढ़ाइयां करके डिग्रियां लैके घरे मुड़े आए नौकरियां लैण जांदियां डांगा पैंदियां ने कदे कंप्यूटर आले कुट्टे कदे ईटीटी आले कुट्टे कदे टेट पास आले बैठे ने पीआरटीसी आले लड़ी जांदे ने आशा वर्करां दा बुरा हाल है। कौन है जी जिम्मेवार? सरकारां। और की मिलदा? लाठी चार्ज। जिन्ना मोढ़ियां ते देश दा भार होना चाहिदा सी नौजवान मोढ़ियां ते उन्हां मोढ़ियां ते सरकारी डांगां दे सरकारी लाठी चार्जां दे निशान ने। इह शर्म वाली गल है। और आजाद कौन है? आही दो चार परिवार पंजाब दे जिहड़े हैलीकाप्टर च कदे इधर नूं लंघ जांदे हाथ ने इधर नूं लंघ जांदे आ उही याद ने बस। हाकम मौजां करन लोग भुखे मरन ये बहुती देर नहीं चलता हुंदा ये बहुती देर नहीं चलता हुंदा। सो हुण पापां दे घड़े जुल्मां दे घड़े भर चुके ने। अज असीं उन्हां दे पिंड आए हां शहीद आजम दे। मैं तां बहुत वारी आउंदा जांदा रहना। मैं 17 साल दा सी 17.5 साल दा जदों तुसीं मेरे सिर शोहरत दा ताज सजाता सी मशहूर करता सी भगवंत मान बन गया सी। उस तो बाद 20 साल तो 21 साल तो मेरिया जिन्निया भी कैसटा सीडियां आईयां तुसी प्यार दिता। मैं लगभग 5-7 गड्डियां बदलियां होनियां क्योंकि कलाकारां दियां गड्डियां चलदियां बहुत है 1.5 साल 1.5 साल च खड़क जांदियां सुख नाल अपनियां सड़कां ही इदां दियां ने। ते जिन्नी वारी भी मैं गड्डी लई शोरूम चो गड्डी सीधी खटकड़ कलां शहीद आजम दे घर दे मूहरे खड़ा के इत्थे मत्था टेकदा हुन्ना कि तुहाडे करके कारां लई फिरदिआं नहीं गोरियां दे गुलाम हुंदे कि किहने सानूं कारां दीआं गल्लां करन देणियां सी जां कारां दे झूठे। सो वीरो भगत सिंह राजगुरु सुखदेव करतार सिंह सराभे वर्गे हजारां योधे इस करके शहीद नहीं होए सी कि साडे चौंकां च बुत लग जाणगे। भगत सिंह होरां ने शहीदी इस करके नहीं दित्ती सी कि 23 मार्च नूं जां 28 सितंबर नूं खटकड़ कलां मेला लग्या करूगा उन्हां ने शहीदी इस करके दित्ती सी कि चलो कोई नहीं साडी जान जांदी है जान दिओ साडे मुल्क नूं आजाद हवा दे विच सांह लैण वास्ते सानूं अपना लहू देना पैणा है आ उन्हां दा मकसद सी। पर मेरे ख्याल च भगत सिंह नूं तां अंग्रेजा ने सिर्फ एक बारी फांसी दित्ती सी पर साडे इन्हां जालम हाकमां ने हुण तक 67 बारी फांसी देती 67 बार हर 23 मार्च नूं जदों भगत सिंह राजगुरु सुखदेव होरां दी बरसी आउंदी है तां भ्रिष्टाचारी हत्थां नाल बलात्कारी हत्थां नाल क्रिमिनल केसां वाले हत्थां नाल जदों उन्हां दे गलां च हार पाउंदे ने साडे भ्रिष्टाचारी लीडर ओ हार फुल्लां दा नहीं हुंदा असल च उस दिन फिर एक वारी उन्हां नूं फांसी लग जांदी है। सो हजे शहीदां नूं भी आजाद कराउणा है शहीदां नूं भी आजाद कराउणा है उन्हां दे चुंगल तों छुड़ाउणा है। सो वीरो पिछले दिनां दा माहौल तुसीं देख रहे हो हुण मिठे पोचे मारन ते लगे होए ने हुण डैमेज कंट्रोल करन ते लगी हुई है सरकार। ये लीडरां दे कन्न बहुत बोले ने ये किसे मुजारे च मुर्दाबाद दा नारा नहीं सुनदे किसे धरने वालिआं दे बैनर नहीं पढ़दे किसे अखबारां दे लेख नहीं इन्हां दा असर करदे सिर्फ इक्को ही चीज़ इन्हां दे कन्नां च सुनदी है उस चीज़ दा नाम है वोटर मशीनां दी आवाज़। जदों वोटां आईआं मशीनां दी आवाज़ अकाली दल बादल दे खिलाफ बोली है हुण पहले दिन ही बादल साहब दा बयान आ गया नशे बंद करांगे। मैं क्या शुरू किने कीते सी मशीनां बलवाउंदियां इन्हां नूं होर कोई नहीं बलवा सकता हुण जिन्हां नूं फड़ रहे ने उह तां मरीज ने उन्हां नूं हस्पताल लैके जाओ नशेड़ी ने अमली ने उन्हां दा की कसूर है सप्लायरां नूं फड़ो सप्लाई बंद करो। बादल साहब स्यौंक जड़ां च लगी हुई है स्प्रे पत्तियां ते करी जांदे हो जे खूह दा पानी गंदला होवे टिंडां च भी उह जिहा आउंदा है
ਟਿੰਡਾਂ ਨੂੰ ਦੋਸ਼ ਨਾ ਦਿਓ ਕਿ ਗੰਦਲਾ ਪਾਣੀ ਆ ਰਿਹਾ ਹੈ। ਖੂਹ ਖੂਹ ਸਾਫ ਕਰੋ ਬਾਦਲ ਸਾਹਿਬ, ਔਰ ਖੂਹ ਕਿੱਥੇ ਨੇ? ਖੂਹ ਤੁਹਾਡੇ ਘਰੀ ਪੱਟੇ ਹੋਏ ਨੇ, ਮਜੀਠੇ ਵਾਲਾ ਖੂਹ ਬੰਦ ਕਰ ਦਿਓ, ਸਾਰਾ ਪੰਜਾਬ ਬਚ ਜਾਊਗਾ। ਟਿੰਡਾਂ ਨੂੰ ਫੜੀ ਜਾਂਦੇ ਆ, ਖੂਹ ਨੂੰ ਨਹੀਂ ਦੇਖਦੇ। ਸੋ ਇਸ ਕਰਕੇ ਵੀਰੋ, ਹੁਣ ਪੰਜਾਬ ਜਿਹੜਾ ਉਹ ਬਿਲਕੁਲ ਬਰੂਦ ਦੇ ਢੇਰ ਤੇ ਬੈਠਾ। ਹਰ ਰੋਜ਼ ਬਰੂਦ ਫਟਣ ਵੀ ਲੱਗ ਗਿਆ ਇਧਰਲੇ ਪਾਸੇ ਵੀ। ਮੈਨੂੰ ਪਤਾ, ਮੈਂ ਆਉਂਦਾ ਜਾਂਦਾ ਰਹਿੰਦਾ, ਪਿੰਡਾਂ ਵਾਲੇ ਮੁੰਡੇ ਮਿਲਦੇ ਰਹਿੰਦੇ ਨੇ ਇੱਥੋਂ ਵਾਲੇ ਨੌਜਵਾਨ। ਮੋਗੇ ਵਾਲੇ ਪਾਸੇ ਜਾ ਕੇ ਦੇਖੋ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਇੱਕ ਇੱਕ ਪਿੰਡ 'ਚ, ਇੱਕ ਇੱਕ ਦਿਨ 'ਚ 10-10 ਲੱਖ ਰੁਪਏ ਦੀ ਸਮੈਕ ਵਿਕਦੀ ਹੈ। ਆਹ ਸਾਡੇ ਸੁਪਨਿਆਂ ਦਾ ਪੰਜਾਬ ਹੈ। ਮਾਵਾਂ ਆਪਣੇ ਪੁੱਤਾਂ ਤੋਂ ਡਰਦੀਆਂ ਨੇ ਕਿਤੇ ਬਾਲੀਆਂ ਨਾ ਲਾ ਕੇ ਲੈ ਜੇ। ਭੈਣਾਂ ਆਪਣੇ ਭਰਾਵਾਂ ਤੋਂ ਡਰਦੀਆਂ ਨੇ ਕਿਉਂਕਿ ਉਸ ਨਸ਼ੇ ਦੇ ਵਿੱਚ ਰਿਸ਼ਤਿਆਂ ਦਾ ਪਤਾ ਨਹੀਂ ਲੱਗਦਾ। ਵੀਰੋ, ਸਿਵਲ ਕਰਫਿਊ ਲਾ ਤਾ, ਨਸਲਾਂ ਖਤਮ ਕਰਤੀਆਂ। ਅੱਜ ਫੌਜ 'ਚ ਭਰਤੀ ਕਰਨ ਨੂੰ, ਪੁਲਿਸ 'ਚ ਭਰਤੀ ਕਰਨ ਨੂੰ ਮੁੰਡੇ ਨਹੀਂ ਮਿਲ ਰਹੇ ਜਿਹੜੇ ਫਿਜ਼ੀਕਲ ਟੈਸਟ ਪਾਸ ਕਰ ਲੈਣ। ਆਹ ਹਾਲਤ ਪੰਜਾਬ ਦੀ, ਘਿਓ ਦੇ ਛੰਨੇ ਪੀਣ ਵਾਲੇ ਪੰਜਾਬ ਦੀ, ਛਿੰਝਾਂ ਤੇ ਖੇਡਾਂ 'ਚੋਂ ਫਸਟ ਆਉਣ ਵਾਲੇ ਪੰਜਾਬ ਦੀ, ਖੇਤੀ 'ਚੋਂ ਫਸਟ ਆਉਣ ਵਾਲੇ ਪੰਜਾਬ ਦੀ ਆਹ ਹਾਲਤ। ਜਿਹੜੇ ਰੱਸੇ ਬਲਦਾਂ ਦੇ ਗਲ 'ਚ ਟੱਲੀਆਂ ਪਾਉਣ ਵਾਸਤੇ ਬਣੇ ਸੀ, ਅੱਜ ਉਹ ਜ਼ਿਮੀਂਦਾਰਾਂ ਦੇ ਗਲ 'ਚ ਪਏ ਨੇ। ਫਾਹੇ ਦਿਨ ਨਿੱਤ ਆਪਾਂ ਪੜ੍ਹਦੇ ਹਾਂ, ਫਾਹਾ ਲੈ ਲਿਆ। ਅੱਜ ਰਾਜ ਕਿਹਦਾ ਹੈ? ਜੰਗਲ ਰਾਜ ਹੈ। ਮੈਂ ਪਿੰਡਾਂ 'ਚ ਜਾਂਦਾ, ਬਤੌਰ ਮੈਂਬਰ ਪਾਰਲੀਮੈਂਟ ਮੈਂ ਪਿੰਡਾਂ 'ਚ ਜਾਂਦਾ, ਧੰਨਵਾਦੀ ਦੌਰੇ ਚੱਲ ਰਹੇ ਨੇ, ਸ਼ਿਕਾਇਤਾਂ ਸੁਣ ਜਾਂਦੇ ਹਾਂ। ਸਾਰੇ ਪਿੰਡਾਂ ਦੀਆਂ ਇੱਕੋ ਹੀ ਸਮੱਸਿਆਵਾਂ ਨੇ। ਮੈਂ ਜਾ ਕੇ ਕਹਿ ਦਿੰਦਾ ਮੰਗ ਪੱਤਰ ਦੇਣ ਦੀ ਲੋੜ ਹੀ ਨਹੀਂ, ਪਹਿਲਾਂ ਮੈਂ ਦੱਸ ਦੇਣਾ ਜਿਹੜੀ ਮੰਗ ਰਹੇਗੀ ਉਹ ਜੋੜ ਦਿਓ। ਫਿਰ ਉਹ ਕਹਿੰਦੇ ਹੋਰ ਤਾਂ ਹੈ ਨਹੀਂ, ਤੂੰ ਤਾਂ 2 ਵੱਧ ਹੀ ਦੱਸ ਗਿਆ, ਇਹ ਹਜੇ ਦੱਸਣੀਆਂ ਨਹੀਂ ਸੀ। ਅਗਲੇ ਕਿਹੜੇ ਦੱਸਣ ਨੂੰ ਫਿਰਦੇ ਸੀ? ਮੰਗਾਂ ਕੀ ਨੇ? ਨਰੇਗਾ ਦੇ ਪੈਸੇ ਨਹੀਂ ਮਿਲੇ ਜੀ, 1.5 ਸਾਲ ਹੋ ਗਿਆ। ਮੰਗਾਂ ਕੀ ਨੇ? BPL ਕਾਰਡ, ਜਿਹੜੇ ਗਰੀਬਾਂ ਦੇ ਕਾਰਡ ਬਣਨੇ ਸੀ ਉਹ ਜਿਨ੍ਹਾਂ ਵਾਸਤੇ ਸਕੀਮ ਚਲਾਈ ਸੀ ਉਹਨਾਂ ਦੇ ਬਣੇ ਨਹੀਂ। ਸਰਪੰਚਾਂ ਦੇ, ਚਹੇਤਿਆਂ ਦੇ ਜਾਂ ਅਕਾਲੀ ਦਲਾਂ ਦੇ 25-25 ਕਿੱਲੇ ਵਾਲਿਆਂ ਦੇ ਵੀ ਕਾਰਡ ਬਣੇ ਹੋਏ ਨੇ। ਆਹ ਮੰਗਾਂ ਨੇ। ਪਿੰਡ 'ਚ ਕਿਸੇ ਨਿਕਾਸ ਦਾ ਪ੍ਰਬੰਧ ਨਹੀਂ, ਸਕੂਲ 'ਚ ਮਾਸਟਰ ਹੈ ਨਹੀਂ, ਪਾਣੀ ਪੀਣ ਵਾਲਾ ਪਾਣੀ ਹੈ ਨਹੀਂ, ਤੇ ਪਿੰਡਾਂ 'ਚੋਂ ਡਿਸਪੈਂਸਰੀਆਂ ਤੇ ਪਸ਼ੂ ਹਸਪਤਾਲ ਤਾਂ ਚੱਕ ਹੀ ਦਿੱਤੇ, ਉਹ ਤਾਂ ਹੈ ਹੀ ਨਹੀਂ। ਉਹ ਤਾਂ ਬਿਲਡਿੰਗਾਂ 'ਚ ਵੀ ਘਾਹ ਹੋ ਗਿਆ, ਹੁਣ ਉਹ ਤਾਂ ਬਿਲਡਿੰਗਾਂ ਵੀ ਟਾਈਟ ਹੋ ਗਈਆਂ, ਉਹ ਤਾਂ ਕਾਗਜ਼ਾਂ 'ਚ ਚੱਲਦੀਆਂ ਨੇ। ਆਹ ਸਾਡਾ ਹਾਲ ਹੈ। ਤੇ ਸ਼ਹਿਰਾਂ 'ਚ ਆ ਜਾਓ, ਉੱਥੇ ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਸੀਵਰੇਜ ਦਾ ਢੱਕਣ ਨਹੀਂ ਲੱਗਿਆ ਹੋਇਆ, ਕੋਈ ਨੌਕਰੀਆਂ ਦਾ ਪ੍ਰਬੰਧ ਨਹੀਂ, ਕੋਈ ਵਪਾਰੀ ਨੂੰ ਕੋਈ ਇੰਡਸਟਰੀਅਲ ਪਾਲਿਸੀ ਹੈ ਨਹੀਂ। ਵੈਟ ਟੈਕਸ ਸਭ ਤੋਂ ਵੱਧ ਨੇ, ਤੇ ਫਿਰ ਸਰਕਾਰ ਕਾਹਦੇ ਵਾਸਤੇ? ਮੈਨੂੰ ਸਮਝ ਨਹੀਂ ਆਉਂਦੀ। ਹਸਪਤਾਲ ਪ੍ਰਾਈਵੇਟ, ਸਕੂਲ ਪ੍ਰਾਈਵੇਟ, ਸੜਕਾਂ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੀਆਂ, ਬੱਸਾਂ ਪ੍ਰਾਈਵੇਟ, ਤੇ ਫਿਰ ਸਰਕਾਰ ਕੀ ਕਰ ਰਹੀ ਹੈ? ਸਿਰਫ ਹੈਲੀਕਾਪਟਰ ਦੇ ਝੂਟੇ ਲੈਣ ਨੂੰ ਸਰਕਾਰ ਕਹਿੰਦੇ ਨੇ? ਬਾਦਲ ਸਾਹਿਬ ਕੋਲ ਤਾਂ ਇੱਕੋ ਗੱਲ ਹੈ, ਅੱਜ ਕੱਲ੍ਹ ਜਦੋਂ ਮਰਜ਼ੀ ਕੋਈ ਪੱਤਰਕਾਰ ਗੱਲ ਪੁੱਛ ਲੈਣ, ਇੱਕੋ ਜਵਾਬ, ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ। ਇਹ ਜੀ ਬੱਸਾਂ ਔਰਬਿਟ ਦੀਆਂ ਤੁਹਾਡੀਆਂ, ਮੈਨੂੰ ਇਹਦੇ ਬਾਰੇ ਪਤਾ ਨਹੀਂ ਜੀ। ਇਹ ਰੇਤਾ ਮਾਫੀਆ ਕਹਿੰਦੇ ਤੁਹਾਡਾ ਨਾਂ ਲੱਗਦਾ, ਮੈਨੂੰ ਨਹੀਂ ਜੀ ਇਹਦੇ ਬਾਰੇ ਪਤਾ ਜੀ। ਇਹ ਕੇਬਲ TV, ਮੈਨੂੰ ਇਹਦੇ ਬਾਰੇ ਪਤਾ ਨਹੀਂ ਜੀ। ਇਹ ਮਜੀਠੀਏ ਨੇ ਅਸਤੀਫਾ ਦੇ ਦਿੱਤਾ, ਮੈਨੂੰ ਨਹੀਂ ਜੀ ਇਹਦੇ ਬਾਰੇ। ਯਾਰ ਇਹ ਪਤਾ ਹੀ ਨਹੀਂ, ਫਿਰ ਤੁਹਾਨੂੰ ਮੁੱਖ ਮੰਤਰੀ ਕਾਹਦੇ ਹੋ ਤੁਸੀਂ? ਅਫਸਰਾਂ ਦੀ ਫੌਜ ਕਾਹਦੇ ਵਾਸਤੇ ਰੱਖੀ ਆਲੇ ਦੁਆਲੇ? ਉਹਨਾਂ ਤੋਂ ਪੁੱਛ ਲਓ ਜੇ, ਸਲਾਹ ਕਰਨ ਤੋਂ ਪਤਾ ਕਰੋ ਕੀ ਹੋਈ ਜਾਂਦਾ। ਤੇ ਸੁਖਬੀਰ ਬਾਦਲ ਨੂੰ ਇਹ ਨਹੀਂ ਪਤਾ ਲੱਗਦਾ ਮੈਂ ਕਿਹਾ ਕੀ ਹੈ ਕੱਲ? ਉਹ ਕਹਿੰਦਾ ਅੱਛਾ ਮੈਂ ਕਿਹਾ ਸੀ, ਚੱਲ ਫਿਰ ਅੱਜ ਐਂ ਕਹਿ ਦਿੰਦੇ ਹਾਂ। ਇੱਕੋ ਸਟੇਜ ਤੇ ਦੋਨੇ ਪਿਓ ਪੁੱਤ ਆਉਂਦੇ ਆ, ਇੱਕੋ ਸਟੇਜ ਤੋਂ ਹੀ ਬਾਦਲ ਸਾਹਿਬ ਕਹਿੰਦੇ ਆ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਵਾਂਗੇ। ਅੱਧੇ ਘੰਟੇ ਬਾਅਦ ਉਸੇ ਸਟੇਜ ਤੋਂ, ਉਸੇ ਮਾਈਕ ਤੋਂ ਸੁਖਬੀਰ ਸਿੰਘ ਬਾਦਲ ਕਹਿੰਦਾ ਪੰਜਾਬ ਨੂੰ ਕੈਲੀਫੋਰਨੀਆ ਬਣਾਵਾਂਗੇ। ਬਾਪੂ 150 ਸਾਲ ਪਿੱਛੇ ਲਿਜਾਣ ਨੂੰ ਫਿਰਦਾ, ਮੁੰਡਾ 250 ਸਾਲ ਗਾਹਾਂ ਦੀਆਂ ਗੱਲਾਂ ਕਰੀ ਜਾਂਦਾ, ਅੱਜ ਦੀ ਕੋਈ ਗੱਲ ਹੀ ਨਹੀਂ ਕਰਦਾ। ਘਰੋਂ ਸਲਾਹ ਕਰਕੇ ਵੀ ਨਹੀਂ ਤੁਰਦੇ ਵੀ ਅੱਜ ਆਪਾਂ ਗੱਪ ਕਿਹੜਾ ਮਾਰਨਾ। ਚੱਲ ਸਲਾਹ ਤਾਂ ਕਰ ਲਿਆ ਕਰੋ, ਚੱਲ ਥੋੜ੍ਹਾ ਜਿਹਾ ਤਾਲਮੇਲ ਤਾਂ ਹੋਵੇ। ਹਾਂ ਸੋ ਵੀਰੋ, ਇਲਜ਼ਾਮ ਲਾਉਣ ਨੂੰ ਹੈਗੇ ਨੇ ਬਸ। ਹੁਣ ਹਰ ਗੱਲ 'ਚ ਆਮ ਆਦਮੀ ਪਾਰਟੀ ਆਉਂਦੀ ਆ, ਹੁਣ ਬਾਦਲ ਸਾਹਿਬ ਦੇ ਭਾਸ਼ਣ 'ਚ ਹਰ ਗੱਲ 'ਚ ਆਮ ਆਦਮੀ ਪਾਰਟੀ ਮੇਰੇ ਵਿਰੁੱਧ ਬਿਆਨ ਦੇਈ ਜਾਂਦੇ। ਦੱਸੋ ਹਰ ਭਾਸ਼ਣ 'ਚ ਮੇਰਾ ਨਾਮ ਲੈਣ ਲੱਗ ਗਏ। ਮੈਨੂੰ ਤਾਂ ਪੱਤਰਕਾਰਾਂ ਨੇ ਦੱਸਿਆ ਵੱਡਿਆਂ ਨੇ
ਕਹਿੰਦੇ ਤਾਂ ਵਧੀਆ ਹੀ ਆ। ਮੈਂ ਕੀ ਗੱਲ ਕਹਿੰਦੇ ਤਾਂ ਨਾ ਹੀ ਉਸਦਾ ਲੈਂਦੇ ਨੇ ਬਾਲ ਸਾਹਿਬ ਜੀ ਤੋਂ ਡਰਦੇ ਹੋਣ। ਚਲੋ ਮੈਂ ਕਿਹਾ ਐਸ ਕੰਮ ਤਾਂ ਹੋਏ, ਕਿਉਂਕਿ ਪਹਿਲਾਂ ਸੰਗਰੂਰ ਨੀ ਨਾ ਲੈਂਦੇ ਸੀ, ਜਦੋਂ ਵੋਟਾਂ ਵੇਲੇ ਆਏ ਸੀ ਉਦੋਂ ਕਹਿੰਦੇ ਸੀ ਆ ਇੱਕ ਹੋਰ ਖੜਾ ਹੈ, ਕੀ ਆ ਉਹ ਨਾ ਉਹਦਾ ਰੀਲਾਂ ਜਿਹੀਆਂ ਕੈਸਟਾਂ ਜਿਹੀਆਂ ਕੱਢਦਾ ਹੈ ਉਹ ਵੀ ਖੜਾ ਹੈ। ਚਲੋ ਭਾਈ ਐਂ ਵੋਟਾਂ ਨੀ ਪੈਂਦੀਆਂ ਹੁੰਦੀਆਂ, ਜਿੱਤੇ ਦੀਆਂ ਵੋਟਾਂ ਖਤਮ ਹੋਈਆਂ, ਉਸ ਤੋਂ ਬਾਅਦ ਮੇਰਾ ਨਾਮ ਪੂਰਾ ਲੈਂਦੇ ਨੇ ਭਗਵੰਤ ਮਾਨ। ਇਹ ਕਿਹਨੇ ਲੈਣ ਲਾਏ ਨੇ ਨਾਮ? ਤੁਸੀਂ ਤੁਸੀਂ ਲੋਕਾਂ ਨੇ। ਮੇਰੇ ਵੀਰੋ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ। ਜਦੋਂ ਲੀਡਰ ਆਪਣੇ ਆਪ ਨੂੰ ਲੋਕਾਂ ਤੋਂ ਵੱਡੇ ਸਮਝਣ ਲੱਗ ਜਾਣ, ਲੋਕ ਉਹਨਾਂ ਨੂੰ ਥੱਲੇ ਲਾ ਲੈਂਦੇ ਆ। ਇਸੇ ਕਰਕੇ ਲੋਕਾਂ ਨੇ ਇਸ ਵਾਰ ਗੁੱਸਾ ਕੱਢਿਆ। ਉਹ ਬੈਠੇ ਨੇ ਸੰਗਰੂਰ ਦੋ ਵੱਡੇ ਲੀਡਰ ਕਹਿੰਦੇ ਸੀ ਆਪਣੇ ਆਪ ਨੂੰ, ਜਮਾਨਤਾਂ ਜ਼ਬਤ ਕਰਾਈ ਬੈਠੇ ਨੇ। ਜਿੱਤੇ ਕੌਣ ਨੇ? ਲੋਕ ਜਿੱਤੇ ਨੇ। ਮੇਰਾ ਤਾਂ ਨਾਂ ਹੀ ਲੱਗਿਆ, ਤੁਸੀਂ ਜਿੱਤੇ ਹੋ। ਆਹ ਤਿੰਨ ਸਾਡੇ MP ਬੈਠੇ ਨੇ, ਇਹਨਾਂ ਨੇ ਆਪ ਹੀ ਕਿਹਾ ਕਿ ਸਾਡਾ ਆਪਣਾ ਕੁਛ ਨਹੀਂ, ਤੁਸੀਂ ਜਿੱਤੇ ਹੋ। ਕਿਉਂਕਿ ਨਾ ਤਾਂ ਪੈਸਾ ਵੰਡਿਆ ਪਾਰਟੀ ਨੇ, ਨਾ ਨਸ਼ੇ ਵੰਡਣ ਵਾਲੀ ਪਾਰਟੀ ਹੈ, ਨਾ ਗੁੰਡਾਗਰਦੀ ਕਰਨ ਵਾਲੀ ਪਾਰਟੀ ਹੈ। ਇਹਨਾਂ ਨੂੰ ਐਂ ਲੱਗਦਾ ਸੀ ਸ਼ਾਇਦ ਅਸੀਂ ਧੱਕੇ ਨਾਲ ਹੀ ਕਰ ਲਾਂਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਜਦੋਂ ਲੋਕ ਇਕੱਠੇ ਹੋ ਜਾਣ ਤਾਂ ਵੱਡੇ ਵੱਡੇ ਤਖ਼ਤ ਹਿੱਲ ਜਾਂਦੇ ਨੇ। ਲੋਕ ਚਾਹੁਣ ਬੰਦਾ ਅਰਸ਼ ਤੇ, ਲੋਕ ਚਾਹੁਣ ਬੰਦਾ ਫਰਸ਼ ਤੇ। ਪਬਲਿਕ ਲੋਕ ਵੱਡੇ ਨੇ। ਇਹ ਲਾਲੂ ਪ੍ਰਸ਼ਾਦ ਯਾਦਵ ਵੀ ਅਸੀਂ ਕਹਿਣ ਲੱਗ ਗਿਆ ਸੀ ਬਿਹਾਰ 'ਚ, ਆਪਣੇ ਆਪ ਨੂੰ ਵੱਡਾ ਸਮਝਣ ਲੱਗ ਗਿਆ ਸੀ ਲੋਕਾਂ ਤੋਂ। ਕੀ ਕਹਿੰਦਾ ਸੀ? ਜਬ ਤੱਕ ਸਮੋਸੇ ਮੇ ਆਲੂ ਰਹੇਗਾ ਤਬ ਤੱਕ ਬਿਹਾਰ ਮੇ ਲਾਲੂ ਰਹੇਗਾ। ਲੋ ਵੀਰੋ ਸਮੋਸਿਆਂ 'ਚ ਆਲੂ ਤਾਂ ਹੈਗੇ, ਲਾਲੂ ਭਾਲ ਕੇ ਦਿਖਾਓ ਕਿੱਥੇ ਆ। ਹੁਣ ਲਾ ਲਿਆ ਥੱਲੇ ਬੁਝ ਗਈ ਲਾਲ ਟੈਣ, ਵੱਡੇ ਵੱਡੇ ਲਾਹੇ ਲੋਕਾਂ ਨੇ। ਲੋਕ ਉਹਨਾਂ ਨੂੰ ਕਦੇ ਵੀ ਯਾਦ ਨਹੀਂ ਰੱਖਦੇ ਜਿਹੜੇ ਬੈਂਕਾਂ 'ਚ ਖਾਤੇ ਖਿਲਾ ਕੇ ਤੁਰ ਜਾਂਦੇ ਆ, ਤੇ ਲੋਕ ਉਹਨਾਂ ਨੂੰ ਕਦੇ ਵੀ ਨਹੀਂ ਭੁੱਲਦੇ ਉਹਨਾਂ ਦੀਆਂ ਬਰਸੀਆਂ ਤੇ ਜਨਮ ਦਿਨ ਮਨਾਉਂਦੇ ਨੇ ਜਿਹੜੇ ਸਾਡੇ ਦਿਲਾਂ 'ਚ ਖਾਤੇ ਖਿਲਾਉਂਦੇ ਆ। ਭਗਤ ਸਿੰਘ ਉਹਨਾਂ ਦੇ ਵਿੱਚੋਂ ਇੱਕ ਸੀ। ਹਕੂਮਤ ਵੋ ਕਰਤੇ ਹੈ ਜਿਨਕਾ ਦਿਲੋਂ ਪਰ ਰਾਜ ਹੋਤਾ ਹੈ, ਯੂੰ ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੋਤਾ ਹੈ। ਵੱਡੇ ਵੱਡੇ ਆ ਕੇ ਤੁਰ ਗਏ ਇੱਥੋਂ, ਸਿਕੰਦਰ ਦੁਨੀਆ ਜਿੱਤਣ ਆਏ, ਖਾਲੀ ਹੱਥ ਗਏ ਨੇ। ਬਾਦਲ ਸਾਹਿਬ ਨਾ ਲਓ ਬਾਤਾਂ ਗਰੀਬਾਂ ਦੀਆਂ, ਪਤਾ ਨਹੀਂ ਤਾਂ ਧਰਮ ਰਾਜ ਤੋਂ ਕੋਈ ਚਿੱਠੀ ਚੁੱਠੀ ਲਿਖਾਈ ਫਿਰਦੇ ਨੇ ਬਾਦਲ ਸਾਹਿਬ ਵੀ ਤੁਹਾਡੇ ਵਾਲੇ ਨਾਲ ਜਾ ਸਕਦੇ ਨੇ ਪੈਸੇ। ਪਤਾ ਨਹੀਂ ਕਾਹਦੀ ਤਮਾ ਉੱਠੀ ਹੈ। ਅਸੀਂ ਵੀ ਮੈਂ ਵੀ MP ਹਾਂ, ਸਾਡੇ ਬਾਕੀ ਵੀ MP ਆਏ ਨੇ। ਕੋਈ ਗੰਨਮੈਨ ਦੇਖਿਆ? ਕੋਈ ਲਾਲ ਬੱਤੀ ਵਾਲਾ ਹੂਟਰ ਬੱਜਿਆ? ਜਦੋਂ ਕੋਈ ਬੇਈਮਾਨੀ ਨਹੀਂ ਕਰਨੀ, ਕਿਸੇ ਨਾਲ ਧੱਕਾ ਨਹੀਂ ਕਰਨਾ, ਕਿਸੇ ਦੇ ਕਬਜ਼ੇ ਨਹੀਂ ਕਰਨੇ, ਕਿਸੇ ਦਾ ਹੱਕ ਨਹੀਂ ਖੋਣਾ, ਤੇ ਫਿਰ ਕਾਹਦਾ ਖਤਰਾ? ਤੁਸੀਂ ਸਾਰੇ ਗੰਨਮੈਨ ਹੀ ਹੋ। ਉਹ ਪਰਮਾਤਮਾ ਗੰਨਮੈਨ ਹੈ, ਉਹ ਪਰਮਾਤਮਾ ਗੰਨਮੈਨ ਹੈ। ਸੋ ਵੀਰੋ ਸੁਖਬੀਰ ਬਾਦਲ ਹੋਰੀ ਪੌਣੇ 600-600 ਗੰਨਮੈਨ ਲੈ ਕੇ, ਵਿੱਚ ਐਂਬੂਲੈਂਸ, ਵਿੱਚ ਫਾਇਰ ਵਾਲੀ ਗੱਡੀ, ਸੜਕਾਂ ਤੇ ਖੌਰੂ ਪਾਉਂਦੇ ਜਾਂਦੇ ਆ। ਯਾਰ ਗੱਲ ਹੈ ਕੋਈ, ਯਾਰ ਪੰਗੇ ਹੀ ਲੈਣਾ ਜਿੱਤਿਆ ਕੇ, ਯਾਰ ਅਸੀਂ ਸਾਨੂੰ ਖਤਾਨਾ ਚ ਹੀ ਲਾ ਜਾਂਦੇ ਯਾਰ। ਜੇ ਇੰਨੇ ਖਤਰੇ ਵਾਲਾ ਕੰਮ ਹੈ, ਕੋਈ ਹੋਰ ਕੰਮ ਕਰ ਲਓ, ਇਹ ਕੰਮ ਸੁੱਖਿਆ ਹੋਇਆ ਫਿਰ। ਜਾਂ ਫਿਰ ਜੇ ਇੰਨੀ ਹਰਮਨ ਪਿਆਰੇ ਹੋ ਤਾਂ ਸਾਡੇ ਵਾਂਗੂ ਇੱਕ ਘੰਟਾ ਮਜੀਠੀਆ ਤੇ ਸੁਖਬੀਰ ਬਿਨਾਂ ਗੰਨਮੈਨ ਤੋਂ ਆ ਖਟਕੜ ਕਲਾਂ ਵਾਲੇ ਅੱਡੇ ਤੇ ਆ ਜਾਣਾ। ਇਲਾਕੇ ਚੋਂ ਡਲੇ ਮੁੱਕ ਜਾਣਗੇ, ਸਾਰੇ ਤੁਸੀਂ ਨੰਗੇ ਪੈਰੀ ਜਾਓਗੇ ਘਰੇ। ਘਰ ਵਾਲੇ ਪੁੱਛਣਗੇ ਕਿੱਥੇ ਕਈ ਉਹਦਾ ਜੱਗ ਚ ਹਿੱਸਾ ਪਾਇਆ ਇਹ ਤਾਂ। ਹਾਂ ਇਹ ਹੁਣ ਹੋਣ ਲੱਗ ਗਿਆ ਕੰਮ, ਹੋਰ ਕੀ ਕਰਨ ਲੋਕ ਫਿਰ? ਹੱਲ ਹੀ ਨੀ ਕੋਈ, ਕਿਉਂਕਿ ਇਹਨਾਂ ਨੇ ਆਪਦੇ ਘਰ ਭਰਨ ਤੋਂ ਬਿਨਾਂ ਹੋਰ ਕੁਛ ਕੀਤਾ ਹੀ ਨਹੀਂ। ਤੁਸੀਂ ਕਦੇ ਕਿਸੇ ਲੀਡਰ ਦਾ ਮੁੰਡਾ ਫੌਜ 'ਚ ਭਰਤੀ ਹੋਇਆ ਸੁਣਿਆ? ਕਦੇ ਕਿਸੇ ਲੀਡਰ ਦਾ ਮੁੰਡਾ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਂਦਾ ਦੇਖਿਆ ਗਿਆ ਹੋਵੇ, ਸਰਕਾਰੀ ਬੱਸ 'ਚ ਜਾਂ ਸਰਕਾਰੀ ਸਕੂਲ 'ਚ ਦੇਖਿਆ ਗਿਆ ਹੋਵੇ? ਨਾ ਨਾ ਨਾ, ਇਹਨਾਂ ਕੰਮਾਂ ਵਾਸਤੇ ਆਪਾਂ ਰੱਖੇ ਹੋਏ ਹਾਂ ਆਮ ਲੋਕਾਂ ਦੇ ਧੀਆਂ ਪੁੱਤ। ਧੱਕੇ ਖਾਣ ਨੂੰ ਅਸੀਂ, ਗੋਲੀਆਂ ਖਾਣ ਨੂੰ ਅਸੀਂ,
ਮਲਾਈਆਂ ਖਾਣ ਵੇਲੇ ਇਹਨਾਂ ਦੇ ਮੁੰਡਿਆਂ ਧੀਆਂ ਪੁੱਤ ਆ ਜਾਂਦੇ ਨੇ, ਆਹ ਕੌਣ ਹੈ ਜੀ ਚੇਅਰਮੈਨ ਹੈ, ਕੌਣ ਹੈ ਜੀ ਮਲੂਕੇ ਦਾ ਮੁੰਡਾ, ਆਹ ਕੌਣ ਹੈ ਜੀ ਚੰਦੂ ਮਾਜਰੇ ਦਾ ਮੁੰਡਾ, ਆਹ ਕੌਣ ਹੈ ਜੀ ਭੂੰਦੜ ਦਾ ਮੁੰਡਾ, ਆਹ ਕੌਣ ਹੈ ਜੀ ਪੱਥਰ ਦਾ ਮੁੰਡਾ, ਆਹ ਕੌਣ ਹੈ ਜੀ ਢੀਂਸੇ ਦਾ ਮੁੰਡਾ। ਕੀ ਗੱਲ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਤਾਂ ਫਿਰ ਇਹਨਾਂ ਨੂੰ ਕਹਿ ਦਿਓ, ਇਹਨਾਂ ਦੇ ਧੀਆਂ ਪੁੱਤਾਂ ਨੂੰ ਕਹਿ ਦਿਓ, ਬਿਸਤਰੇ ਗੋਲ ਕਰ ਲਓ ਤੇ ਕੁਰਸੀਆਂ ਖਾਲੀ ਕਰ ਦਿਓ, 2 ਸਾਲ ਰਹਿ ਗਏ, ਆਮ ਲੋਕਾਂ ਦੇ ਧੀਆਂ ਪੁੱਤ ਆ ਰਹੇ ਆ। ਆਮ ਲੋਕ ਆਉਣਗੇ ਹੁਣ, ਕਿਉਂਕਿ ਹੱਦ ਕਰਤੀ ਇਹਨਾਂ ਨੇ, ਹੱਦ ਤੋਂ ਵੀ ਵੱਧ ਕਰਤੀ। ਬਹੁਤ ਟਾਈਮ ਹੋ ਗਿਆ, ਤੁਸੀਂ ਸਵੇਰ ਦੇ ਬੈਠੇ ਹੋ, ਇਸ ਤੋਂ ਬਾਅਦ ਸੁੱਚਾ ਸਿੰਘ ਛੋਟੇਪੁਰ ਹੋਰਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ। ਮੈਂ ਤਾਂ ਇਹੀ ਗੱਲ ਕਹੂੰਗਾ ਕਿ ਲੋਕਾਂ ਦੇ ਦਿਲਾਂ 'ਚ ਵਸਣ ਲਈ ਜ਼ਰੂਰੀ ਨਹੀਂ ਕਿ ਪੈਸੇ ਹੋਣ, ਲੋਕਾਂ ਦੇ ਦਿਲਾਂ 'ਚ ਵਸਣ ਦੇ ਕਈ ਤਰੀਕੇ ਨੇ। ਇੱਕ ਬਾਦਸ਼ਾਹ ਸੀ, ਉਹਨੇ ਆਪਣੇ ਅਹਿਲਕਾਰਾਂ ਨੂੰ, ਆਪਣੇ ਸਲਾਹਕਾਰਾਂ ਨੂੰ ਬੁਲਾਇਆ ਕਿ ਮੈਂ ਲੋਕਾਂ ਦੇ ਦਿਲਾਂ 'ਚ ਵਸਣਾ ਚਾਹੁੰਦਾ, ਕੀ ਕਰਾਂ? ਉਹ ਕਹਿੰਦੇ ਖਜ਼ਾਨੇ ਖੋਲ੍ਹ ਦਿਓ ਲੋਕਾਂ ਵੱਲ, ਲੋਕ ਖੁਸ਼ ਹੋ ਜਾਣਗੇ ਵੀ ਖਜ਼ਾਨੇ ਵੰਡੇ ਨੇ। ਉਹਨਾਂ ਨੇ ਐਲਾਨ ਕਰਤਾ ਕਿ ਕੱਲ੍ਹ ਨੂੰ ਖਜ਼ਾਨੇ ਖੋਲ੍ਹੇ ਜਾਣਗੇ, ਬਾਦਸ਼ਾਹ ਆਪ ਖਜ਼ਾਨਾ ਲਟਾਉਣਗੇ ਲੋਕਾਂ ਨੂੰ। ਲਾਈਨਾਂ ਲੱਗ ਗਈਆਂ ਲੋਕਾਂ ਦੀਆਂ, ਇੱਕ ਫਕੀਰ ਲਾਈਨ 'ਚ ਲੱਗ ਗਿਆ, ਸੰਤ ਕੋਈ, ਰੱਬ ਦਾ ਬੰਦਾ, ਭਗਤ। ਜਦੋਂ ਉਹਦੀ ਵਾਰੀ ਆਈ, ਉਹ ਕੋਈ ਹੋਰ ਬੰਦਾ ਜਿਹੜਾ ਲਾਈਨ 'ਚ ਨਹੀਂ ਖੜਾ ਸੀ, ਉਹਨੂੰ ਕਹਿੰਦਾ ਯਾਰ ਤੂੰ ਖਾਹੇ ਜੇ ਤਾਂ ਖੜਾ, ਤੂੰ ਲਾਈਨ 'ਚ ਨਹੀਂ ਹੈਗਾ ਹਜੇ, ਤੂੰ ਮੇਰੇ ਵਾਲੀ ਵਾਰੀ ਲੈ ਲਾ, ਮੈਂ ਫੇਰ ਲੱਗ ਜਾਣਾ ਲਾਈਨ, ਦੁਬਾਰੇ ਆ ਜਾਓ। ਦੁਬਾਰੇ ਆ ਗਿਆ, ਫਿਰ ਵਾਰੀ ਆਈ, ਫਿਰ ਕਿਸੇ ਨੂੰ ਕਹਿੰਦਾ ਤੂੰ ਇੱਧਰ ਖੜਾ ਯਾਰ, ਮੈਂ ਤੈਨੂੰ ਦੇਖ ਜਾਣਾ, ਤੂੰ ਇੱਥੇ ਆ ਕੇ ਤੂੰ ਖਜ਼ਾਨੇ 'ਚੋਂ ਹਿੱਸਾ ਲੈ ਲਾ, ਮੈਂ ਦੁਬਾਰੇ ਆ ਜਾਂਦਾ। ਜਦੋਂ 4-5-7 ਵਾਰੀਆਂ ਕੀਤਾ, ਸਾਰੇ ਸ਼ਹਿਰ 'ਚ ਰਾਜੇ ਦਾ ਕੋਈ ਨਾਂ ਨਾ ਲਵੇ, ਸਾਰੇ ਸ਼ਹਿਰ 'ਚ ਚਰਚਾ ਹੀ ਇੱਕ ਫਕੀਰ ਦੀ, ਕਹਿੰਦੇ ਇੱਕ ਬੰਦਾ ਯਾਰ ਉੱਥੇ ਵਾਰੀਆਂ ਹੀ ਵੰਡੀ ਜਾਂਦਾ ਆਪਦੀਆਂ ਸਵੇਰ ਦੀਆਂ। ਜਦੋਂ ਰਾਜੇ ਨੂੰ ਪਤਾ ਲੱਗਿਆ ਕਿ ਮੇਰਾ ਨਾਂ ਨਹੀਂ ਲਿਆ ਜਾ ਰਿਹਾ, ਕੋਈ ਹੋਰ ਹੀ ਬੰਦੇ ਦੀ ਚਰਚਾ ਹੈ, ਤਾਂ ਪਿਛਲੇ ਜੇ ਪੈਰ ਅਜੇ ਵੇਲੇ ਜਦੋਂ ਉਸ ਫਕੀਰ ਦੀ ਫਿਰ ਵਾਰੀ ਆਈ ਲਾਈਨ 'ਚ ਲੱਗੇ ਹੋਏ ਦੀ, ਉਹ ਫਿਰ ਕਿਸੇ ਨੂੰ ਵਾਰੀ ਦੇਣ ਲੱਗਿਆ, ਤਾਂ ਬਾਦਸ਼ਾਹ ਕਹਿੰਦਾ ਤੂੰ ਗਲਤ ਕਰ ਰਿਹਾ ਫਕੀਰਾ। ਉਹ ਕਹਿੰਦਾ ਜੀ ਕੀ ਗਲਤ ਕਰ ਰਿਹਾ ਮੈਂ ਬਾਦਸ਼ਾਹ? ਉਹ ਕਹਿੰਦਾ ਮੈਂ ਤੈਨੂੰ ਸਵੇਰ ਨੂੰ ਦੇਖ ਰਿਹਾ, ਜਦੋਂ ਤੇਰੀ ਵਾਰੀ ਆਉਂਦੀ ਤੂੰ ਕਿਸੇ ਹੋਰ ਨੂੰ ਆਪਣੀ ਵਾਰੀ ਦੇ ਦਿੰਦਾ, ਇਹ ਗਲਤ ਹੈ। ਤਾਂ ਉਹ ਫਕੀਰ ਕਹਿੰਦਾ ਬਾਦਸ਼ਾਹ ਇਹ ਬਿਲਕੁਲ ਵੀ ਗਲਤ ਨਹੀਂ, ਜੋ ਤੇਰੇ ਕੋਲੇ ਆ ਤੂੰ ਵੰਡੀ ਜਾਂਦਾ, ਜੋ ਮੇਰੇ ਕੋਲੇ ਆ ਮੈਂ ਵੰਡੀ ਜਾਂਦਾ, ਤੇਰੇ ਕੋਲੇ ਖਜ਼ਾਨਾ, ਮੇਰੇ ਕੋਲੇ ਵਾਰੀ ਹੈ। ਸੋ ਵੀਰੋ, ਆਪਣੀ ਵਾਰੀ ਦੇ ਕੇ ਵੀ ਲੋਕਾਂ ਦੇ ਦਿਲਾਂ 'ਚ ਵਸਿਆ ਜਾ ਸਕਦਾ? ਭਗਤ ਸਿੰਘ, ਰਾਜਗੁਰੂ ਸ੍ਰੀਦੇਵ, ਕਰਤਾਰ ਸਿੰਘ ਸਰਾਭੇ ਵਰਗੇ ਹਜ਼ਾਰਾਂ ਯੋਧਿਆਂ ਨੇ ਆਪਦੀ ਜ਼ਿੰਦਗੀ ਦੀ ਵਾਰੀ ਆਪਾਂ ਨੂੰ ਦੇਤੀ ਕਿ ਅਸੀਂ ਇਸ ਵਾਰ ਨਹੀਂ ਜਿਉਵਾਂਗੇ। ਲਓ, ਤੁਹਾਡੇ ਨਾਮ ਤੇ ਤੁਹਾਡੇ ਬੱਚਿਆਂ ਦੇ ਨਾਮ ਅਸੀਂ ਆਪਣੀ ਜ਼ਿੰਦਗੀ ਲਾਉਂਦੇ ਹਾਂ। ਜੇ ਉਹਨਾਂ ਨੇ ਵਾਰੀ ਦਿੱਤੀ ਹੈ, ਤਾਂਹੀਓ ਆਪਣੇ ਦਿਲਾਂ 'ਚ ਵੱਸਦੇ ਨੇ, ਤਾਂਹੀਓ ਅੱਜ ਆਪਾਂ ਇੱਥੇ ਨਤਮਸਤਕ ਕਰਦੇ ਹਾਂ। 2 ਨਾਰੇ ਲਾ ਦਿਓ, 2 ਨਾਰੇ ਲਾਊਂਗਾ। ਨਾਰੇ ਸਾਡੀ ਪਾਰਟੀ ਦੇ ਉਹੀ ਨੇ, ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਕਹਿ ਦਿਓ, ਕਿਉਂਕਿ ਇਨਕਲਾਬ ਜਿੰਦਾਬਾਦ ਦੇ ਨਾਰੇ ਨਾਲ ਸ਼ਹੀਦਾਂ ਦੀ ਆਤਮਾ ਨੂੰ ਥੋੜ੍ਹਾ ਜਿਹਾ ਸਕੂਨ ਮਿਲ ਜੂ। ਚਲੋ, ਹੈਗੇ ਨੇ ਜਿਨ੍ਹਾਂ ਨੇ ਹਨੇਰੀਆਂ 'ਚ ਦੀਵੇ ਜਗਾ ਰੱਖਿਆ ਇਨਕਲਾਬ ਵਾਲੇ, ਜਿਨ੍ਹਾਂ ਨੇ ਝੱਖੜਾਂ 'ਚ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ, ਤੇ ਇਸ ਦੀਵੇ ਦੇ ਵਿੱਚ ਸਾਨੂੰ ਭਾਵੇਂ ਤੇਲ ਦੀ ਜਗ੍ਹਾ ਤੇ ਆਪਣਾ ਖੂਨ ਪਾਉਣਾ ਪਵੇ, ਇਹ ਇਨਕਲਾਬ ਵਾਲਾ ਦੀਵਾ ਆਪਾਂ ਬੁਝਣ ਨਹੀਂ ਦੇਣਾ। ਜੁਝਾਰੂ ਸਾਥੀਓ, ਇਨਕਲਾਬ, ਇਨਕਲਾਬ, ਇਨਕਲਾਬ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।